शगन स्कीम बापू बादल 15,000 दिता सी असि 51,000 देवे मैनू लगता चेक शगन स्कीम से चेक कटा लो साल तो वो हो गया वो चेक भी मोकी गया काम ही नहीं आता बी बैकवर्ड क्लास को 200 यूनिट बत्ती के माप सन बैकवर्ड क्लास की बत्ती की माफी वापस लै ली है उन्होंने बिल पूरे लाने लग पे है ये कार गुजारी डेढ़ पौने दो साल से कांग्रेस की रही है तो इस कार गुजारी नी समझते बोझ किते पिया थोड़ी आम संगत से आ रेता दिया बड़ा रौला पाते साडे वेले तो प्रभु हुण रेता दे रेट 4 गुणे वध गए वध क्यों गए आ खबर आई सी ना उन्होंने मंत्री भी हुण चिकन चुकन छड के कहिंदा रेता ही खाण लग पए राणे गुरजीत दा रौला पिया सी कि नहीं पिया सी 4 गुणे रेट वध गए रेते दे हर चीज के रेट वध गए मगर लोगों को एक चीज का फायदा नहीं पहुंचा कि मैं देख रहा सी जाखड़ साहब धरना दे रहे सी कि डीजल के पेट्रोल के रेट वधे आ बिल्कुल ठीक गल है उसके खिलाफ लड़ाई बढ़ती है मगर असलियत इस गल की विचारो कि जाखड़ साहब ने तो कैप्टन अमरिंदर सिंह ने बयान दिता सी कि जो साडी सरकार बनूगी असी डीजल के पेट्रोल के रेट घटावे तुम हैरान हो जाओगे कि सारे हिंदुस्तान च सब तो वध टैक्स जे डीजल ते पेट्रोल ते कोई सरकार लाउंदी आ ते कैप्टन अमरिंदर सिंह दी लाउंदी आ 1 रुपये लीटर पेट्रोल पिछे 29 रुपये टैक्स सूबे की सरकार खा जाती है ला जाती है ते जे सवेरे माफी देना चाहन ते 10 रुपये सीधे घटा सकते हैं मगर गल्ला होर हाथी दे दांत कान नू होर ते जबान नू होर वो हालात बने 17-18 रुपये डीजल दे उत्ते स्टेट दी सरकार टैक्स लाउंदी है ये हालात बने पए है इसलिए भरावो ये लड़ाई किसे होर दी नहीं मैनू क्वार्टर फाइनल मैच समझो क्वार्टर फाइनल क्योंकि ना जे हुण माड़ा मोटा झटका मिल गया ना कांग्रेसियां नू ते शायद साल अगला सौखा निकल जाऊ ते जे कदे ब्लॉक समिति जिला परिषद जित गए ते एक गल मन के चलियो जिहड़े अन्ने थले जिवें बटेर आ जांदा ना फिर वो आपदे आप नूं शिकारी समझण लग पैंदा ते शिकारी समझण लग पैणा इहनां नूं कि दुनिया तां साडे नाल आ कुछ दिओ ना दिओ तशद्दुद जिन्ना मर्जी करी जाओ ते लोकां ने सानूं वोटां दे देणियां फिर इह गल मन के चलियो कि जे ब्लॉक समिति ते जिला परिषद मैनूं पता तूं चटाउणियां नहीं उहनां नूं मगर जे कामयाबी होगी उत्ते भी बत्ती दे रेट इन्होंने 10% होर वधा देने आ रेट थोड़े ते करने होर वधा देने आ मेरे वेले च दसा साला च किसे नू कोई विरोधी भी सी उत्ते रेट नहीं असी आउण दिंदे सन आ मैं हैरान होना आ सड़कां ते तुसी जांदे हो आ मंडी बनी है बिजली घर बने आ सड़क 18 फुट तो 30 फुट करन दा काम श्रोमणी अकाली दल वेले जिन्नियां सड़कां चौड़ियां होईयां ते मैं वेखदा फिरदा सी कांग्रेसी की करदे आ नीह पत्थर लाउण दा जोगे नहीं सी क्योंकि नीह पत्थर दा काम तां आपां शुरुआत करती सी पैसे देते सी ते जदों लुक पैंदी आ उहदे अगे फीते कट्टी जांदे मैं दसो कमाल हो गई मैं पुछिया कि पैदल पत्रकार वीर नूं मैं कहा साडे कीते होए काम की वधाई देण दिया ते फिर मैं कहा सरदार प्रकाश सिंह बादल का धन्यवाद भी कर दिया करे क्योंकि इन्हां दे पौने दो साल च एक भी प्रोजेक्ट थोड़े पंडा च डिवेलपमेंट जिहड़ी बाल साहब वेले होगी च होगी हुण काम उत्थी खलो गया कि नहीं खलो गया ते आस ना रखियो आ मैनूं पता गुस्सा ना कर जे कि मैं सच्ची गल कहण लग्गिया आउंदे हुंदे पिंडां च ਤੇ ਪਿੰਡਾਂ 'ਚ ਕਹਿਣਗੇ ਆ ਬਲਾਕ ਸ਼ਕਤੀ ਦੀ ਵੋਟ ਸਾਨੂੰ ਦੇ ਦੇ ਜ਼ਿਲ੍ਹਾ ਪਰਿਸ਼ਦ ਦੀ ਉਹਨੂੰ ਪਾ ਦੇ ਸਰਪੰਚ ਤੈਨੂੰ ਬਣਾ ਦੇ ਮੇਰੀ ਗੱਲ ਨੋਟ ਕਰ ਜਿਓ ਕਿਸੇ ਥੋੜੇ 'ਚੋਂ ਕਿਸੇ ਨੂੰ ਸਰਪੰਚ ਨਹੀਂ ਬਣਾਉਣਾ ਗੱਲੀ ਬਾਤੀ ਲਾਉਂਦੇ ਆ ਝੂਠ ਬੋਲਦੇ ਆ
ਤੁਹਾਡੀ ਵੋਟਾਂ ਲੈਣਾ ਚਾਹੁੰਦੇ ਜਿੱਦਣ ਸਰਪੰਚੀ ਆ ਗਈ ਜਿਹੜੇ ਪੁੱਠੇ ਸਿੱਧੇ ਕੰਮ ਕਰਨ ਵਾਲੇ ਲੋਕ ਇਹਨਾਂ ਨਾਲ ਤੁਰੇ ਫਿਰਦੇ ਆ ਉਹਨਾਂ ਨੂੰ ਸਰਪੰਚ ਬਣਾਉਣ ਦੀ ਕੋਸ਼ਿਸ਼ ਕਰਨੀ ਆ ਤੇ ਜੇ ਤਗੜੇ ਹੋ ਕੇ ਆਪਾਂ ਪਹਿਰਾ ਲਾਤਾ ਤੇ ਫਿਰ ਜਿਵੇਂ ਆਪਣੇ ਹਲਕੇ 'ਚ ਮਜ਼ਬੂਤੀ ਮਿਲੀ ਹੈ ਕਾਮਯਾਬੀ ਮੈਨੂੰ ਪਤਾ ਪ੍ਰਭ ਦੇ ਆਪਦੇ ਕਾਗਜ਼ ਵੀ ਰਿਜੈਕਟ ਕਰਾਉਣ ਨੂੰ ਫਿਰਦੇ ਸੀ ਅੱਜ ਜਗਤਾਰ ਨਾਗ ਨਵੇਂ ਵਾਲਾ ਇਹਦੇ ਕਾਗਜ਼ ਵੀ ਰਿਜੈਕਟ ਕਰਾਉਣ ਨੂੰ ਫਿਰਦੇ ਸੀ ਪੰਜ ਛੇ ਹੋਰ ਬੰਦੇ ਮੈਂ ਨੌ ਕੀ ਇਕੱਲੇ ਇਕੱਲੇ ਦੇ ਲੈਣੇ ਆਪਸ਼ਨ ਦੇ ਉੱਤੇ ਦਬਾਅ ਕਿ ਇਹਨਾਂ ਦਾ ਕਾਗਜ਼ ਪਾੜ ਦੇ ਇਹਨਾਂ ਦੀ ਪਰਚੀ ਜਿਹੜੀ 200-300 ਰੁਪਈਆ ਮੈਨੂੰ ਲੱਗਦਾ ਜਮ੍ਹਾਂ ਹੁੰਦੀ ਸੀ ਆਪ ਫਾਰਮ ਦੇ ਉਹ ਪਾੜ ਦੇ ਕਦੇ ਕਹਿੰਦੇ ਸੀ ਨਹੀਂ ਇਹਨਾਂ ਨਜਾਇਜ਼ ਕਬਜ਼ਾ ਕੀਤਾ ਪੀਡੀਓ ਨੂੰ ਕਹਿੰਦੇ ਸੀ ਇਹ ਲਿਖ ਦੇ ਦੇ ਕਿ ਇਹਨੇ ਨਜਾਇਜ਼ ਕਬਜ਼ਾ ਕੀਤਾ ਮੈਂ ਇੱਕੋ ਗੱਲ ਅਫਸਰ ਨੂੰ ਕਹੀ ਮੈਂ ਕਿਹਾ ਜੇ ਤੇਰੀਆਂ ਲੱਤਾਂ ਫਿਰ ਸਾਡਾ ਭਾਰ ਚੱਲ ਲੂ ਤੇ ਪੰਗਾ ਲੈ ਲਈ ਜੇ ਮੁੜ ਕੇ ਭਾਰ ਨਾ ਚੱਲੂ ਤੇ ਇਹਨਾਂ ਕੋਲੋਂ ਬਚਾਇਆ ਨਹੀਂ ਜਾਣਾ ਤੇ ਅਸੀਂ ਤੁਹਾਨੂੰ ਛੱਡਣਾ ਕੋਈ ਨਹੀਂ ਪੁੱਠੇ ਕੰਮ ਕਰਨ ਵਾਸਤੇ ਮੈਂ ਅਫਸਰਾਂ ਦਾ ਵੀ ਧੰਨਵਾਦ ਕਰਦਾ ਮੈਂ ਕਿਹਾ ਇਹਨਾਂ ਨੇ ਤਾਂ ਕਾਗਜ਼ ਪਤਾ ਨਹੀਂ ਕਿਵੇਂ ਭਰਾਏ ਨਹੀਂ ਭਰਾਏ ਮੈਂ ਪੰਜਾਬ ਦੇ ਆਲਾ ਵਕੀਲਾਂ ਕੋਲੋਂ ਕਾਗਜ਼ ਭਰਾਏ ਫਿਰ ਵੀਡੀਓ ਬਣਵਾਈ ਤੇ ਤੁਹਾਡੇ ਕੋਲ ਦਾਖਲ ਕਰਾਏ ਜੇ ਕਿਸੇ ਕਿਸੇ ਦਾ ਪਰਚਾ ਕੱਟਿਆ ਵੱਡਿਆ ਤੇ ਸਿੱਧੇ ਹਾਈ ਕੋਰਟ ਲੈ ਕੇ ਜਾਊ ਫਿਰ ਕੈਪਟਨ ਅਮਰਿੰਦਰ ਸਿੰਘ ਕੋਲੋਂ ਵੀ ਤੁਹਾਡੀ ਜਾਨ ਨਹੀਂ ਛਡਾਈ ਜਾਣੀ ਜਿਹਨੇ ਜਦੋਂ ਮੇਰਾ ਹੱਥ ਪੈ ਗਿਆ ਤੇ ਪ੍ਰਭੋ ਤੁਹਾਨੂੰ ਇਹ ਗੱਲ ਦੱਸ ਕੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਸਾਡਾ ਇੱਕ ਵੀ ਜ਼ਿਲ੍ਹਾ ਪ੍ਰੀਸ਼ਦ ਦਾ ਕਾਗਜ਼ ਜਾਂ ਬਲਾਕ ਸਮਿਤੀ ਦਾ ਕਾਗਜ਼ ਵਡਾਉਣ ਦੀ ਹਿੰਮਤ ਨਹੀਂ ਕੀਤੀ ਤੇ ਮੈਂ ਉਹਨਾਂ ਅਫਸਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸੱਚਾਈ ਤੇ ਪਹਿਰਾ ਦਿੰਦਿਆਂ ਸਹੀ ਕੰਮ ਕੀਤਾ ਸਾਡੇ ਵੇਲੇ ਵੀ ਇਲੈਕਸ਼ਨ ਹੋਈ ਸੀ ਇਹਨਾਂ ਦੇ ਕਾਗਜ਼ ਗਲਤ ਸੀ ਮੇਰੇ ਬੰਦੇ ਆ ਕੇ ਮੈਨੂੰ ਲੜਦੇ ਸਨ ਕਿ ਉਹਦੇ ਕਾਗਜ਼ 'ਚ ਕਮੀ ਪੇਸ਼ੀ ਹੈ ਰਿਜੈਕਟ ਕਰਦੇ ਮੈਂ ਬਿਲਕੁਲ ਨਹੀਂ ਕਰਦੇ ਅਸੀਂ ਆਪ ਉਹਨਾਂ ਨੂੰ ਫੋਨ ਕਰਕੇ ਮੈਂ ਅਫਸਰਾਂ ਨੂੰ ਕਿਹਾ ਸੀ ਫੋਨ ਕਰਕੇ ਇਹਨਾਂ ਨੂੰ ਕਹਿ ਦਿਓ ਕਾਗਜ਼ ਸਹੀ ਕਰਾ ਦਿਓ ਮੈਦਾਨ 'ਚ ਆ ਜਾਓ ਦੋ ਦੋ ਹੱਥ ਕਰ ਲਾਂਗੇ ਲੋਕੀ ਜੋ ਫੈਸਲਾ ਦੇ ਦੇਣਗੇ ਉਹਨੂੰ ਸਿਰ ਮੱਥੇ ਪ੍ਰਵਾਨ ਕਰ ਲਿਆਂਗੇ ਮੈਂ ਕਿਹਾ ਲੋਕਤੰਤਰ ਇਸ ਨੂੰ ਕਹਿੰਦੇ ਆ ਮਗਰ ਤੁਸੀਂ ਹੈਰਾਨ ਹੋ ਜਾਓਗੇ ਪ੍ਰਭ ਦਿਆਲ ਸਾਹਿਬ ਨੇ ਤੈਨੂੰ ਦੱਸਿਆ ਨਹੀਂ ਆਹ ਜਿਹੜਾ ਖਲੋਟਾ ਗਾ ਉਹ ਤੇਰੇ ਉਲਟ ਪ੍ਰਦੀਪ ਕਿਸੇ ਘੜੇ ਦਾ ਢੱਕਣ ਨਹੀਂ ਮੈਂ ਜਾਣਦਾ ਚੰਗੀ ਉਹਦਾ ਜ਼ਿੰਦਗੀ 'ਚ ਜਿਹੜੀ ਗੱਡੀ ਦਾ ਸਟੈਂਡ ਨਾ ਨਾ ਹੋਵੇ ਉਹਦੇ ਕੀ ਕਿਸੇ ਬੰਦੇ ਦਾ ਖਲੋਣਾ ਤਾਂ ਨਹੀਂ ਖਲੋਣਾ ਜਦੋਂ 10 ਸਾਲ ਸਾਡਾ ਰਾਜ ਹੁੰਦਾ ਸੀ ਕਹਿੰਦਾ ਆਪਦੇ ਆਪ ਨੂੰ ਕਾਂਗਰਸੀ ਸੀ ਤੇ ਮੈਨੂੰ ਆਈ ਵੋਟਾਂ ਪਹਿਲਾਂ ਫੋਨ ਕਰ ਦਿੱਤਾ ਵੋਟਾਂ ਮਜੀਠਾ ਸਾਹਿਬ ਤੁਹਾਨੂੰ ਪਾਉਣੀਆਂ ਤੇ ਹੁਣ ਉੱਥੇ ਖਲੋਤਾ ਮੇਰਾ ਗਿਲ ਦਾ ਗੁੱਸਾ ਨਾ ਕੋਈ ਵੀਰ ਕਰਦੇ ਮੈਂ ਤੇ ਸੱਚੀ ਗੱਲ ਕਹਿ ਰਿਹਾ ਮੈਨੂੰ ਆਲਾ ਆਲਾ ਕਾਂਗਰਸੀਆਂ ਤੋਂ ਫੋਨ ਕਰਾਉਂਦੇ ਸਨ ਕਿ ਆ ਪ੍ਰਭ ਦਿਆਲ ਪਿੱਛੇ ਏਡਾ ਸਟੈਂਡ ਨਾ ਲੈ ਕਾਗਜ਼ ਅਸੀਂ ਉਡਾ ਦੇਣੇ ਆ ਤੇ ਤੂੰ ਰੌਲਾ ਨਾ ਪਾਈ ਮੈਂ ਮਨ 'ਚ ਹੈਰਾਨ ਹੁੰਦਾ ਹੋਵਾਂ ਕਿ ਜਿਸ ਮਾਂ ਪਾਰਟੀ ਕਰਕੇ ਮੈਂ MLA ਬਣਿਆ ਉਹਦੇ ਵਰਕਰਾਂ ਪਿੱਛੇ ਕਹਿ ਲਿਆ ਕਿ ਅਸੀਂ ਕਾਗਜ਼ ਉਡਾ ਦਿਆਂਗੇ ਤੇ ਤੂੰ ਰੌਲਾ ਨਾ ਪਾਈ ਉਹ ਜਿਹੜੇ ਆਲਾ ਕਾਂਗਰਸੀ ਮੈਨੂੰ ਫੋਨ ਕਰਦੇ ਸਨ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਮੈਂ ਕਾਗਜ਼ ਉਡਾਏ ਤੇ ਸਭ ਨੂੰ ਹਾਈਕੋਰਟ ਕੀ ਸੁਪਰੀਮ ਕੋਰਟ ਤੱਕ ਲੈ ਕੇ ਜਾਊ ਜਾਣ ਛਡਾਉਣੀ ਔਖੀ ਹੋ ਜੂ ਜੇ ਕੰਮ ਕਿਸੇ ਨੇ ਪੁੱਠਾ ਕੀਤਾ ਤੇ ਅਖੀਰ 'ਚ ਅਫਸਰ ਉਹਨਾਂ ਕਾਂਗਰਸੀਆਂ ਤੋਂ ਵੀ ਬੇਮੁੱਖ ਹੋ ਗਏ ਤੇ ਭਾਉ ਦੇ ਕਾਗਜ਼ ਬਣ ਗਏ ਇਹਨੂੰ ਵੀ ਨੀਂਦ ਨਹੀਂ ਆਉਂਦੀ ਸੀ ਇਹ ਮੈਨੂੰ ਫੋਨ ਕਰੀ ਜਾਂਦਾ ਸੀਗਾ ਭਾਜੀ ਵੇਖਿਓ ਉਹ DC ਕੋਲ ਚਲੇ ਗਿਆ ਭਾਜੀ ਵੇਖਿਓ ਉਹ ਫਲਾਣੇ ਮੰਤਰੀ ਕੋਲ ਚਲੇ ਗਿਆ ਤੇ ਮੈਂ ਤਾਂ ਕੰਮ ਫਿੱਟ ਕੀਤਾ ਸੀ ਮੈਂ ਕਿਹਾ ਤੂੰ ਨਿਸ਼ਚਿੰਤ ਰਹਿ ਮੈਂ ਕਿਹਾ ਇਹਨੂੰ ਦੱਸਦਾ ਤੇ ਇਹਨੇ ਵਿਚਲੇ ਪੈ ਜਾਣਾ ਮੈਂ ਕਿਹਾ ਭਾਉ ਪ੍ਰੈਸ਼ਰ ਤਾਂ ਬਹੁਤ ਹੈ ਵੇਖੋ ਤੇਰੇ ਕਾਗਜ਼ ਪਤਾ ਨਹੀਂ ਬਚਦੇ ਕਿ ਨਹੀਂ ਬਚਦੇ ਮੈਂ ਕਿਹਾ ਨਾਲੇ ਤੇ ਥੋੜ੍ਹਾ ਮੇਰਾ ਵੀ ਥੋੜ੍ਹਾ ਧਿਆਨ ਵੱਧ ਰੱਖਿਆ ਕਰੋ ਨਹੀਂ ਤਾਂ ਬਹੁਤ ਵਿਗੜ ਜਾਂਦਾ ਹੁੰਦਾ ਇਹ ਛੇਤੀ ਤੇ ਮੈਂ ਮੈਨੂੰ ਥੋੜ੍ਹਾ ਮਨ 'ਤੇ ਜਦੋਂ ਪ੍ਰੈਸ਼ਰ ਪਿਆ ਰਿਹਾ ਤੇ ਜਦੋਂ ਕਾਗਜ਼ ਬਹਾਲ ਹੋ ਗਏ ਤੇ ਮੈਨੂੰ 11 ਵਜੇ ਰਾਤ ਨੂੰ ਫੋਨ ਕਰਦਾ ਕਹਿੰਦਾ ਭਾਜੀ ਵਧਾਈ ਹੋਵੇ ਕਾਗਜ਼ ਬਹਾਲ ਹੋ ਗਏ ਮੈਂ ਕਿਹਾ ਅਸੀਂ ਤਾਂ 2:30 ਵਜੇ ਵਧਾਈ ਦੇ ਦਿੱਤੀ ਸੀ ਆਪਦੇ ਮੇਜਰ ਸ਼ਿਵੀ ਨੂੰ ਕਿ ਇਹਦੇ ਕਾਗਜ਼ ਬਚ ਗਏ ਇਸ ਲਈ ਤਿਆਰੀ ਕਰ ਲਓ ਨਹੀਂ ਤਾਂ ਕੰਮ ਲੱਗੇ ਤਾਂ ਬੜੇ ਜ਼ੋਰਾਂ ਨਾਲ ਸੀ ਇਸੇ ਤਰ੍ਹਾਂ ਅੱਜ ਜਗਤਾਰ ਸਿੰਘ ਖੜਾ ਨਾਗ ਨਵੇਂ ਵਾਲਾ ਉੱਥੋਂ ਵੀ ਉਹ ਭਾਉ ਹੁੰਦਾ ਤੇ ਸਾਡੇ ਨਾਲ ਸੀ ਪਹਿਲਾਂ ਮਗਰ ਪਤਾ ਨਹੀਂ ਲੱਗਦਾ ਅੱਜ ਕੱਲ੍ਹ ਕਿਵੇਂ ਸਾਈਆਂ ਵੀ ਕੋਈ ਐਵੇਂ ਭੱਜ ਜਾਂਦਾ ਕਦੇ ਆਉਣ ਭੱਜ ਜਾਂਦਾ ਪ੍ਰਭੋ ਇਹਨਾਂ ਨੇ ਗੱਡੀ ਥੱਲੇ ਆਉਣਾ ਉਹਦਾ ਨਾਲ ਮੁੱਲ ਨਹੀਂ ਪੈਂਦਾ ਹੁੰਦਾ ਜਿਹੜਾ ਬੰਦਾ ਜਿੱਥੇ ਖਲੋਤਾ ਸਟੈਂਡ ਨਾਲ ਖਲੋਤਾ ਉਹਦਾ ਮੁੱਲ ਪੈਣਾ ਤੇ ਮੈਂ ਵੀ ਧੰਨਵਾਦੀ ਹਾਂ ਆ ਜਿਹੜੇ ਦੋਗਲੀ ਰਾਜਨੀਤੀ ਕਰਨ ਵਾਲੇ ਆ 2017 'ਚ ਜੇ 2 ਫਾਇਦੇ ਹੋਏ
एक तो मेरे वर्गे विधानसभा पहुंचाता का जेडे विचकारला नाल सी ना सारा काम जाता रहा जेडे साहे वाली चाल चलते सन उन्होंने भी स्पष्ट हो गया जेडे उधर से उधर मैनू कई हम फोन करते हैं कि मजीठा साहब छोटे वेले फिर आ जाए मैं उन्होंने धन्यवाद ही कर दिना कि मैं हूं तक गुरु मेहर करे कोई लोगों ने एड्डी वड्डी गिनती च वोट पा देनी है कि थोड़े शरारती लोगों ने जिन्होंने पिंड नूं खराब करन दा काम किया रब उन्हां दी सानूं लोड़ नहीं ना पावे ते काम ठीक रहना इसलिए बंदा चार घट खलोते होण मगर खलोते लोहे लाठां दे होण ते मैं समझदा बंदे नूं फिक्र दी लोड़ कोई पैंदी कल रात भी आ हालात बने सन दो दिन पहला जाखड़ साहब कहते पिंड च नहीं बढ़न दे जाखड़ साहब छोटे पांच कोसी पिंड गए पांच कोसी पिंड है जो पिंड गए ये आप पिंड नहीं उस दिन बढ़िया घबराहटा गया सी फिर कहना लोगों ने थोड़ा हल्के च नहीं बढ़न देना अबोर च ठाठा मारता कट किया जाखड़ इतने बार्डर से तारा ना लंघिया फिरदा सी मैनू कोई दसदा सी खेमकरण हल्के च बढ़िया फिरदा सी मेरे वीरो ये लोग कैंची पुठी सीधिया गल करके माहौल भड़काउण दी ते मौल मुद्दियां तो थोनू भड़काउण दी राजनीति जिहड़ी करदे आ अज उहनां दे चेहरे नंगे हुंदे जांदे तुसीं हैरान होवोगे कि वोट पाउणी साडा हिंदुस्तानियां दा पंजाबियां दा अधिकार है कोई थोड़े तो खो नहीं सकदा जो तुसीं बोलना चाहो रैली करना चाहो ये थोड़ा अधिकार है मगर कैप्टन अमरिंदर सोने फिर एमरजेंसी लाने की कोशिश की कोर्ट कपूरे की रैली को रोकने की कोशिश की मैं धन्यवाद करता हाई कोर्ट का ते पंजाबियों को इस गल की बधाई देना कि 9 घंटे छुट्टी वाले दिन बहस चली ते हाई कोर्ट ने अखीर च आर्डर करते कि श्रोमणी अकाली दल की रैली होगी ते तुसी ठाठा मारदा कट कल लोगों का वेख्या जेडे चार घंटिया च रातो रात जब उन्होंने पता लग्या रैली हो रही है भाईचारक साझ पंजाब पंजाबी पंजाबीयत दे पहरा देने वास्ते वड्डी गिनती च उत्थे पहुंचे अज वही हालात अपने हल्के च बने हुए विरोधी कहते सी कि असी पिंडां च जाण जोगे नहीं हालात ये बढ़ गए मत्तेवाल का कट्ठ असी कीता अज मजीठे का कर रहे हैं दोपहर नूं कत्थू नगर का कर रहे हैं ते कांग्रसी ने एक भी कट्ठ कीता किथे कीता जी ते मैनू दस दौ हालात पुठे होए फिरते कि नहीं होए फिरते कल जेडे लोग फिरते सन कौन सी एक तो कैप्टन अमरिंदर सिंह का साडू सिमरनजीत सिंह मान के बंदे ओ 100 बंदा 50 बंदा ते हर हर करता फिरता सी ते पुलिस वाले उन्होंने ले फिरते सी सारे फरीदकोट के गेड़े दिते फिरते सी भरावो मसा माहौल शांत होया ते मसा शांति आई है हजारा बेगुनाह बच्चे बच्चिया साडे शहीद करते लोगों के घर उजड़ गए कि नौकरी देने की थां किसानी का कर्जा माफ करने की थां एड्डी घटिया राजनीति शुरू करती है कि लोगों का मेन मुद्दों तो ध्यान ही जाता रहे तो असी आ रौले गौले च पार्लीमेंट की इलेक्शन जित जाए मगर लोग सचेत हो गए हैं आप बरगाड़ी च बैठे श्री गुरु ग्रंथ साहब महाराज जी जिहड़ी गल करते उन्होंने असली चेहरे वेख लो दादूवाल 16 करोड़ रुपया उहदे बैंक च पिछले कुछ सालों च आया 80 लाख रुपया आ 4 महीने च आया करोड़ रुपए की गड्डी ते बाबा चढ़दा ते तुसी हैरान हो जाओगे कि हरियाणे तो श्रोमणी गुरद्वारा प्रबंधक कमेटी का मैंबर ਉਹਨੂੰ ਹੂਟੇ ਨੇ ਕਾਂਗਰਸੀ ਮੁੱਖ ਮੰਤਰੀ ਨੇ ਸਾਬਕਾ ਨੇ ਬਣਾਇਆ ਤੇ ਹੁਣ ਮੇਰੇ ਵੀਰੋ ਇੱਥੇ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰਨਾ ਜਿਹੜਾ ਕੰਮ ਇੰਦਰਾ ਗਾਂਧੀ ਟੈਂਕਰ ਟੋਪਾਂ ਨਾਲ ਨਹੀਂ ਕਰ ਸਕੀ ਬੰਬ ਛਿੱਟ ਕੇ ਨਹੀਂ ਕਰ ਸਕੀ ਅੱਜ ਉਹ ਕਾਂਗਰਸ ਦਾ ਰਲ ਮਿਲ ਕੇ ਸਿੱਧੂ ਕੀ ਕਹਿੰਦਾ ਸੀ ਵਿਧਾਨ ਸਭਾ 'ਚ ਹੁਣ ਮੈਨੂੰ ਹੈਰਾਨ ਕੀ ਹੁੰਦੀ ਹੈ ਕਿ ਜਿਹੜੇ ਲੋਕ ਆਪਦਾ ਸਿੱਧੂ ਤਾਂ ਮੂੰਹ ਵੀ ਕਾਲਾ ਕਰਦਾ ਫਿਰ ਉਹਦੀ ਪਤਾ ਨਹੀਂ ਵੀਡੀਓ ਵੇਖੀ ਕਿ ਨਹੀਂ ਵੇਖੀ ਇੱਕ ਰਾਧੇ ਮਾਂ ਦਾ ਚੇਲਾ ਕਦੇ ਬਾਪੂ ਅਰਸਾ ਰਾਮ ਦਾ ਚੇਲਾ ਕਦੇ ਸੋਧੇ ਸਾਹਿਬ ਦੀ ਚੇਲੇਗਿਰੀ ਕਰਦਾ ਉਹ ਪਤਾ ਨਹੀਂ ਚੇਲਾ ਕਿਹਦਾ
एक दिन चले गए राधे राधे, कहता यूं तो हर जगह रब की बात होती है मगर राधे मां के दरबार में रब से मुलाकात होती है। ते माता उसे मारे तालियां, हाय हाय तालियां बजदियां सन। ते फिर चले गए बापू आसाराम दे, उथे जाके कहना यू तो हर जगह रब की बात होती है लेकिन बापू आसाराम के दरबार में रब से मुलाकात होती है। ते बापू आसाराम पता ना कितने अजकल वो जयपुर जेल के अंदर बंद किया है। ओह गल राधे मां भी बोल गया, ओह गल बापू भी बोल गया। ते फिर एक दिन क्रिकेट का मैच होता सी, उथे जाके कहना कहना गुरमीत राम रहीम सिंह अनुराग ठाकुर नाल बैठे है, ये सच्चे सौ का मुखिया है, इहदा उत्तरी भारत च डंका बोलदा है। ते मैनू इहदी नहीं समझ आउंदी घर दी इहदी, कहिंदी मैं श्री श्री रवि शंकर दी भगत हां। उहदा हालात इह कि हुण इह लोक पंथक विचारा रखणगे, इह लोक कौम नूं दसणगे। आप तां उत्थे बोर्ड लग्गिया जदों इह चिट्ठी दे के आया कि दस्सिया नहीं असल च, उत्थे बाहर इक बोर्ड लग्गिया कि जिहड़ा बंदा पतित सिख होवे ਉਹ ਇੱਥੇ ਆ ਕੇ ਗੁਰਸਿੱਖਾਂ ਦੀ ਗੱਲ ਨਹੀਂ ਕਰ ਸਕਦਾ। ਮੈਂ ਹੈਰਾਨਗੀ ਆਉਂਦੀ ਹੈ ਆਹ ਦਾਦੂ ਆ ਲੱਗ ਗਿਆ ਤੇ 2500 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਜਦੋਂ ਅਟੈਕ ਹੋਏ ਸੀ 84 ਦੇ, ਜਦੋਂ ਸੋਨੀਆ ਗਾਂਧੀ ਇੰਦਰਾ ਗਾਂਧੀ ਨੇ ਟੈਂਕ ਤੋਪ ਚਲਾਏ ਸਨ, ਉਦਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪੁਰਬ ਸੀ, ਹਜ਼ਾਰਾਂ ਦੀ ਗਿਣਤੀ 'ਚ ਧੀਆਂ ਭੈਣਾਂ ਬਜ਼ੁਰਗ ਬੱਚੇ ਸ਼ਹੀਦ ਹੋ ਗਏ, ਮਗਰ ਉਹਨਾਂ ਦੀ ਗੱਲ ਨਹੀਂ ਕਰਦੇ। ਦਿੱਲੀ 'ਚ ਜਿਹੜੇ ਗਲਾਂ 'ਚ ਟਾਇਰ ਪਾ ਕੇ ਜਿਹਨਾਂ ਨੂੰ ਮਾਰਿਆ ਗਿਆ ਉਹਨਾਂ ਦੀ ਗੱਲ ਨਹੀਂ ਕਰਦੇ। 73 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਕਾਂਗਰਸ ਦੀ ਸਰਕਾਰ ਕੈਪਟਨ ਦੀ ਬਣਨ ਤੋਂ ਬਾਅਦ ਬੇਅਦਬੀ ਹੋ ਗਈ ਉਹਦੀ ਗੱਲ ਨਹੀਂ ਕਰਦੇ। ਸਿਰਫ ਤੇ ਸਿਰਫ ਇੱਕ ਸੋਚੀ ਸਮਝੀ ਰਾਜਨੀਤੀ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਲਈ ਕਾਂਗਰਸ ਦਾ ਰਲ ਕੇ ਇਹ ਡਰਾਮਾ ਕਰਦੇ ਤੇ ਫਿਰ ਕਹਿੰਦੇ ਅਸੀਂ ਪੰਥਕ ਹਾਂ। ਇਸ ਲਈ ਮੇਰੇ ਵੀਰੋ ਜਿਹੜੇ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਅੱਜ ਉਹਨਾਂ ਨੂੰ ਵੀ ਮੂੰਹ ਤੋੜਵਾ ਜਵਾਬ ਦੇਣ ਦਾ ਮੌਕਾ ਆਇਆ ਤੇ ਜੇ ਦੇ ਦਿਆਂਗੇ ਤੇ ਸੌਖੀ ਰਹਿ ਜਾਓਗੇ, ਨਹੀਂ ਤਾਂ ਮਨ ਡਰ ਕੇ ਪਾਉਂਦੇ ਤਾਂ ਰੌਲਾ। ਲੱਖਾਂ ਰੁਪਈਆ ਇਕੱਠਾ ਕਰ ਰਿਹਾ, ਰਜਿਸਟਰੀ ਆਪਦੇ ਨਾਂ ਤੇ 35-40 ਲੱਖ ਰੁਪਏ ਦੀ ਜ਼ਮੀਨ ਲੈ ਲਈ ਹੈ, ਗੱਡੀਆਂ ਨਵੀਆਂ ਲੈ ਲਈਆਂ, ਆਪਦੇ ਬੱਚੇ ਬਾਹਰ ਭੇਜਦੇ ਆ ਤੇ ਜਿਹੜੇ ਤੁਹਾਡੇ ਸਾਡੇ ਵਰਗੇ ਜਿਹਨਾਂ ਦੇ ਬੱਚੇ ਬੱਚੀਆਂ ਇੱਥੇ ਫਿਰਦੇ ਆ ਉਹਨਾਂ ਲਈ ਕੰਡੇ ਬੀਜਣ ਦਾ ਕੰਮ ਇਹਨਾਂ ਨੇ ਸ਼ੁਰੂ ਕਰਤਾ। ਕੱਲ੍ਹ ਪੁਲਿਸ ਜਿਵੇਂ ਵਿਆਹ ਤੇ ਚਲੇ ਜਾਓ ਨਾ, ਅੱਜ ਕੱਲ੍ਹ 5-7 ਕੈਮਰੇ ਵਾਲੇ ਸਾਹਮਣੇ ਖਲੋਤੇ ਹੁੰਦੇ ਆ। ਤੁਹਾਡੇ ਜਿਹਨਾਂ ਦਾ ਬਜ਼ੁਰਗਾਂ ਦਾ ਭਲੇ ਵੇਲੇ ਵਿਆਹ ਹੋ ਗਿਆ, ਤੁਹਾਡੇ ਵੇਲੇ ਤਾਂ ਬਲੈਕ ਐਂਡ ਵਾਈਟ ਤਸਵੀਰ ਵਿਆਹ ਦੀ ਕੋਈ ਲੱਭ ਜੇ ਤੇ ਲੱਭ ਜੇ, ਸਾਡੇ ਵੇਲੇ ਤਾਂ 10 ਫੋਟੋ ਵਾਲੇ ਸਾਹਮਣੇ ਹੁੰਦੇ ਆ। ਉਹ ਕਰੀ ਜਾਣਗੇ ਯੈਸ ਪਲੀਜ਼, ਯੈਸ ਪਲੀਜ਼, ਐਨੂੰ ਵੇਖੋ ਉਹ ਕਹਿੰਦਾ ਸਿੱਧਾ ਵੇਖੋ, ਸਿੱਧੇ ਵੇਖੀ ਦਾ ਉਹ ਦੂਜਾ ਕਹਿੰਦਾ ਸਿੱਧਾ ਵੇਖੋ, ਉਹ 10 ਖਲੋਤੇ ਹੁੰਦੇ, ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਕਿ ਸਿੱਧਾ ਹੈ ਕਿਹੜਾ, ਐਨੂੰ ਸਿੱਧਾ ਕਿ ਉਹਨੂੰ ਸਿੱਧਾ ਕਿ ਐਨੂੰ ਸਿੱਧਾ। ਉਹ ਜਿਹਾ ਕੋਲੋਂ ਇਹਨਾਂ ਨੇ ਕਦੇ ਪੁਲਾਂ ਦੇ ਬੰਦੇ ਖੜੇ ਕਰਕੇ 2-4 ਨੇ ਤਾਂ ਪੱਕਾ ਬਣੀਆਂ, ਬਾਕੀ ਸਾਰੇ ਪੱਧਤੀ ਪਿੱਛੇ ਰੋਡੇ ਕੋਡੇ ਉਹ ਫੋਟੋ ਲਵਾ ਕੇ ਕਾਲੀ ਝੰਡੀਆਂ ਉਹਨਾਂ ਦੀਆਂ ਲਵਾ ਲਵਾ, ਜਿਵੇਂ ਵਿਆਹ ਦੀ ਫੋਟੋ ਆ ਉਹ ਫੋਟੋ ਲਵਾਉਂਦੇ ਸੀ ਕਿ ਬੜਾ ਵਿਰੋਧ ਹੋ ਰਿਹਾ ਤੇ ਫੋਟੋ ਕਲਾਉਂਦੇ ਸੀ ਕਿਹਨੂੰ, ਕੈਪਟਨ ਅਮਰਿੰਦਰ ਸਿੰਘ ਨੂੰ। ਕੱਲਾ ਇਸ ਲਈ ਕਿ ਸਾਡੀ ਹਾਜ਼ਰੀ ਲੱਗ ਗਈ ਕਿ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਤੇ ਉੱਥੇ ਜਾ ਕੇ ਉਹਨਾਂ ਨੇ ਮਾਹੌਲ ਖਰਾਬ ਕਰਨ ਦੀ ਜਿਹੜਾ ਜ਼ਿੰਮੇਵਾਰੀ ਯੂਥਬੰਦੀ ਬਣਾਈ ਸੀ ਉਹੀ ਇੰਦਰਾ ਗਾਂਧੀ ਤੇ ਗਿਆਨੀ ਜੈਲ ਸਿੰਘ ਵਾਲੀ ਨੀਤੀ ਅੱਜ ਲਾਗੂ ਕਰਨੀ ਸ਼ੁਰੂ ਕਰਤੀ। ਇਸ ਲਈ ਮੇਰੇ ਵੀਰੋ ਇਹ ਸਾਰੀਆਂ ਚੀਜ਼ਾਂ ਤੋਂ ਬਚਣਾ ਪੈਣਾ। ਆਹ 3 ਕਮਿਸ਼ਨ ਬਣਾਏ ਸੀ, 3 ਕਮਿਸ਼ਨਾਂ ਦਾ ਭੋਗ ਹਾਈ ਕੋਰਟ ਨੇ ਤੇ ਲੋਕਾਂ ਨੇ ਪਾਤਾ। ਪਹਿਲਾ ਬਚਾਅ ਬਣਾਇਆ ਸੀ ਜਸਟਿਸ ਨਾਰੰਗ ਕਮਿਸ਼ਨ ਰਾਣੇ ਗੁਰਜੀਤ ਨੂੰ ਬਚਾਉਣ ਲਈ, ਤੇ ਫਿਰ ਰਾਣੇ ਗੁਰਜੀਤ ਦਾ ਅਸਤੀਫਾ ਕਿਉਂ ਲੈਣਾ ਪੈ ਗਿਆ, ਕਿਉਂਕਿ ਸਾਰਾ ਕੁਝ ਝੂਠ ਸੀ। ਫਿਰ ਬਣਾਇਆ ਜਸਟਿਸ ਮਹਿਤਾਬ ਸਿੰਘ ਗਿੱਲ ਦਾ, ਹਾਈ ਕੋਰਟ ਨੇ ਟਿੱਪਣੀ ਦੇ ਦਿੱਤੀ ਕਿ ਇਹ ਸਭ ਗਲਤ ਕਾਰਵਾਈ ਹੋਈ ਹੈ, ਉਹਦੇ 'ਚ ਮਾਮਲੇ ਸਟੇ ਕਰਤੇ। ਹੁਣ ਰਣਜੀਤੇ ਦਾ ਬਣਾਇਆ ਸੀ ਉਹ ਵੀ ਹਾਈ ਕੋਰਟ ਨੇ ਸਟੇ ਕਰਤਾ। ਭਰਾਵੋ ਕਹਿਣ ਦਾ ਭਾਵ ਕਿ ਉਹਦੇ 'ਚ ਬੜੀ ਕੋਸ਼ਿਸ਼ ਕੀਤੀ ਸਰਦਾਰ ਬਾਦਲ ਨੂੰ ਬਚਾਉਣ ਦੀ ਮਗਰ ਨਾਕਾਮਯਾਬ ਰਹਿ ਗਏ। ਤੇ ਇਹ ਜੇ ਫਰਜ਼ੀ ਝੂਠੇ ਕਮਿਸ਼ਨ ਬਣਾ ਕੇ ਮਾਹੌਲ ਖਰਾਬ ਕਰਨ ਦੀ ਇਕੱਲੀ ਕੋਸ਼ਿਸ਼ ਕੀਤੀ ਜਾ ਰਹੀ ਸੀ।
इसलिए मेरा फर्ज बनता जी कि जेडे लोग ये सारे हालात लगे है इन्हों बारे जरूर थोड़ा जाणू करा। मैं अखीरली गल कह लग्या, पता नहीं थोड़े ध्यान च आया कि नहीं, रात असी जंडियाले गुरु जाके थाने च धरना दिता। क्यों देना पै गया? अमरीक सिंह साडा एक चगावे पिंड तो कैंडीडेट है, उहदी माता साडा दलित वीर है, उहदी माता उत्थों इलैक्शन लड़ी, उह बेचारे साजपुर पिंड च वोटां मंगदे फिरदे सन। ਤੇ ਮੈਨੂੰ ਇਹਨਾਂ ਕਾਂਗਰਸੀਆਂ ਦੀ ਬਕਲਾਟ ਨਹੀਂ ਸਮਝ ਆਉਂਦੀ। ਉੱਥੇ ਜਾ ਕੇ ਉਹ ਗਰੀਬ ਬੰਦੇ ਨੂੰ, ਦਿਹਾੜੀ ਕਰਨ ਵਾਲੇ ਨੂੰ, ਮਿਹਨਤ ਕਸ਼ ਇਨਸਾਨ ਨੂੰ, ਦਲਤ ਵੀਰ ਨੂੰ ਕੁੱਟਿਆ, ਉਹਨੂੰ ਅਪਮਾਨਿਤ ਕੀਤਾ, ਉਹਦੇ ਖਿਲਾਫ ਅਪ ਸ਼ਬਦ ਵਰਤੇ, ਜਾਤੀ ਸੂਚਕ ਵੱਧ ਸ਼ਬਦ ਵਰਤੇ, ਤੇ ਇਹ ਗੁਰਸਿੱਖੀ ਦੀ ਗੱਲ ਕਰਨ ਵਾਲੀ ਇੱਥੋਂ ਦੇ ਕੈਂਡੀਡੇਟ, ਉਹਦੇ ਭਤੀਜੇ ਨੇ ਆਕਾਸ਼ਦੀਪ ਨੇ ਇੱਕ ਗੁਰਸਿੱਖ ਦੀ ਪੱਗ ਲਾਈ, ਉਹਨੂੰ ਕੇਸਾਂ ਨਾਲ ਫੜ ਕੇ, ਦਾੜੀ ਨਾਲ ਫੜ ਕੇ ਉਹਨੂੰ ਜਲੀਲ ਕੀਤਾ। ਤੇ ਮੈਂ ਕਦ ਐਸ ਐਸ ਪੀ ਨੂੰ ਕਿਹਾ, ਮੈਂ ਕਿਹਾ ਇਹ ਕੰਮ ਬਰਦਾਸ਼ਤ ਨਹੀਂ ਹੋਣਾ ਮੇਰੇ ਹਲਕੇ 'ਚ, ਜੇ ਇਹ ਵੋਟਾਂ ਮੰਗਦੀਆਂ, ਸਭ ਦਾ ਅਧਿਕਾਰ ਹੈ ਵੋਟਾਂ ਮੰਗਣੀਆਂ, ਮਗਰ ਜੇ ਕੋਈ ਕਹੂ ਕਿ ਅਸੀਂ ਕਿਸੇ ਗੁਰਸਿੱਖ ਨੂੰ ਜਲੀਲ ਕਰਕੇ, ਕਿਸੇ ਦਲਿਤ ਵੀਰ ਨੂੰ ਅਪਮਾਨਿਤ ਕਰਕੇ ਇੱਥੇ ਡਰਾ ਕੇ ਵੋਟਾਂ ਲੈਣ ਆ ਗਏ, ਤੇ ਮੈਂ ਕਿਹਾ ਸਾਡੀ ਰੀੜ੍ਹ ਦੀ ਹੱਡੀ ਐਡੀ ਕਮਜ਼ੋਰ ਨਹੀਂ ਕਿ ਅਸੀਂ ਇਹ ਤਾਨਾਸ਼ਾਹੀ ਰਵੱਈਆ ਬਰਦਾਸ਼ਤ ਕਰਦੇ ਰਵਾਂਗੇ। ਕੱਲ ਧਰਨਾ ਦਿੱਤਾ, ਮੈਂ ਤੁਹਾਡਾ ਸਭ ਦਾ ਧੰਨਵਾਦੀ ਹੈ। ਰਾਤ 11 ਵਜੇ ਇਹ ਐਫ ਆਈ ਆਰ ਜੀਤੇ ਆਕਾਸ਼ ਦੀ ਜਿਹੜੀ ਆ ਮੋਛਾ ਇੱਡੀਆਂ ਕੁੰਡੀਆਂ ਕਰਿਆ ਫਿਰਦਾ ਨਾ, ਜਦੋਂ ਮੇਰੀ ਵਾਰੀ ਆਈ ਮੋਛਾ ਉਹ ਜੀ ਥਾਂ ਵਾਲੂ ਤੇਰੀ ਆ, ਤੂੰ ਚੇਤੇ ਕਰੇਗਾ ਕਿਹਦੇ ਨਾਲ ਤੇਰਾ ਵਾਹ ਪਿਆ। ਇਹ ਮੋਛਾ, ਇਹ ਗਲਤ ਕੰਮ ਜਿਹੜਾ, ਬਦਮਾਸ਼ੀ, ਧੱਕੇਸ਼ਾਹੀ, ਗੁੰਡਾਗਰਦੀ, ਮੈਂ ਜੇ ਲਫ਼ਜ਼ ਕਦੇ ਕਿਸੇ ਖਿਲਾਫ਼ ਵਰਤਣ ਲਈ ਚਾਹੁੰਦਾ ਨਹੀਂ ਹੁੰਦਾ, ਮਗਰ ਜੇ ਕੋਈ ਸਮਝੇ ਕਿ ਕੋਈ ਦਲਿਤ ਭਰਾ ਮਜੀਠੀਏ ਦਾ ਸਪੋਰਟਰ ਹੈ ਤੇ ਉਹਨੂੰ ਜਾ ਕੇ ਡਰਾ ਲਓ, ਅਪਮਾਨਿਤ ਕਰ ਲਓ, ਤੇ ਮਜੀਠੀਆ ਚੁੱਪ ਬਹਿ ਜੂ, ਮਜੀਠੀਆ ਚੁੱਪ ਬੈਠਣ ਵਾਲਾ ਨਹੀਂ ਹੈ। ਜੇ ਮੇਰੇ ਕਿਸੇ ਸਾਥੀ ਸਪੋਰਟਰ ਨੂੰ ਜਿਹੜਾ ਗੁਰਸਿੱਖ ਹੋਵੇ ਉਹਦੀ ਤੁਸੀਂ ਪੱਗ ਲਾਓ, ਉਹਨੂੰ ਕੇਸਾਂ ਨਾਲ ਧੂਓ, ਉਹਦੀ ਦਾੜੀ ਨੂੰ ਹੱਥ ਪਾਓ, ਤੇ ਮੈਂ ਸਮਝਦਾ ਕਿ ਮਜੀਠੇ ਨੂੰ ਹੱਥ ਪਾਉਣ ਦਾ ਕੰਮ ਕੀਤਾ, ਮੈਂ ਚੁੱਪ ਬੈਠਣ ਵਾਲਾ ਨਹੀਂ ਹਾਂ। ਸਰਕਾਰ ਇਹਨਾਂ ਦੀ 452 295 ਇਹਦਾ ਪਰਚਾ ਹੁਣ ਦਰਜ ਹੋ ਗਿਆ, ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤਾਂ ਕਾ ਸਰਕਾਰ ਆ ਗਈ, ਤੁਹਾਨੂੰ ਜਾਨ ਬਚਾਉਣੀ ਔਖੀ ਹੋ ਜਾਣੀ ਹੈ। ਆਹ ਮੋੜਾ ਨਿਬਰ ਪਿੰਡ, ਆ ਬੱਬੀ ਇੱਥੇ ਆ ਕਿ ਕਿੱਥੇ ਆ ਚਲੇ ਗਿਆ? ਆ ਬੱਬੀ ਮੇਰੇ ਕੋਲੋਂ ਉਹਦੀ ਜਾਨ ਬਚਾ ਲੈਂਦਾ ਹੁੰਦਾ ਸੀ। ਕਿੱਥੇ ਬੱਬੀ? ਆ ਬੈਠਿਆ ਉਹਦਾ ਤਾਇਆ। ਆ ਬੱਬੂ, ਤਾਏ ਨੂੰ ਸਮਝਾ ਲਈ ਗੁਆਂਢੀ ਨੂੰ, ਪਿਛਲੀ ਵਾਰੀ ਤਾਂ ਤੁਸੀਂ ਜਾਨ ਜੂਨ ਬਚਾ ਲਈ ਉਹਦੀ, ਜੇ ਕੰਮ ਚੰਗੇ ਕਰੋਗੇ ਤਾਂ ਸਾਡਾ ਰੌਲਾ ਕੋਈ ਨਹੀਂ ਤੁਹਾਡੇ ਨਾਲ। ਮੇਰਾ ਕਿਸੇ ਕਾਂਗਰਸੀ ਨਾਲ, ਕਿਸੇ ਪਾਰਟੀ ਦੇ ਬੰਦੇ ਨਾਲ ਮੈਂ ਹਰੇਕ ਦਾ ਹੱਥ ਜੋੜ ਕੇ ਸਤਿਕਾਰ ਕਰਦਾ, ਮਗਰ ਜੇ ਕੋਈ ਮੇਰੇ ਵਰਕਰ ਨੂੰ, ਜੇ ਕੋਈ ਮੇਰੀ ਧੀ ਭੈਣ ਨੂੰ, ਜੇ ਕੋਈ ਦਲਿਤ ਵੀਰ ਨੂੰ ਅਪਮਾਨਿਤ ਕਰੂ ਤੇ ਇੱਟ ਨਾਲ ਇੱਟ ਖੜਕਾ ਦਿਆਂਗੇ। ਚੁੱਪ ਕਰਕੇ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਆ ਕਸ਼ਮੀਰ ਤੋਂ ਸੀਗਾ ਦਲਿਤ ਵੀਰ ਬੱਗੇ ਦਾ, ਉਹਦੇ ਨਾਲ ਧੱਕੇਸ਼ਾਹੀ ਕੀਤੀ ਤੇ ਉਹਦੇ ਖਿਲਾਫ਼ ਵੀ ਫਿਰ ਕਰਨ ਵਾਲਿਆਂ ਦੇ ਖਿਲਾਫ਼ ਪਰਚੇ ਦਰਜ ਹੋਏ, ਉਹ ਐਸ ਐਚ ਓ ਦੇ ਖਿਲਾਫ਼ ਵੀ ਕਾਰਵਾਈ ਹੋਈ। ਇੱਥੇ ਵੀ ਇੱਕ ਸ਼ਵੇਕਾ ਸ਼ਵੇਕਾ ਕਰਕੇ ਲੱਗਿਆ ਸੀ, ਕੰਮ ਪੁੱਠੇ ਕਰਦਾ ਸੀ, ਉਹ ਲੱਭਦਾ ਸ਼ਵੇਕ ਸਾਹਿਬ ਕਿੱਥੇ, ਤੇ ਹਾਲੇ ਤਾਂ ਸਰਕਾਰ ਇਹਨਾਂ ਦੀ ਹੈ। ਇਸ ਲਈ ਪੁਲਿਸ ਵਾਲੇ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ, ਜਿਹੜੀ ਵਰਦੀ ਪਾਉਂਦੇ ਹੋ ਇਸ ਵਰਦੀ ਦਾ ਸਤਿਕਾਰ ਕਰੋ, ਕੰਮ ਸਹੀ ਕਰੋ, ਲੋਕਾਂ ਨੂੰ ਇਨਸਾਫ਼ ਦਿਓ, ਲੋਕਾਂ ਨਾਲ ਧੱਕੇਸ਼ਾਹੀ ਨਾ ਕਰੋ। ਅਸੀਂ ਨਹੀਂ ਬਰਦਾਸ਼ਤ ਕਰਾਂਗੇ, ਇਸ ਜ਼ਬਰ ਜ਼ੁਲਮ ਦੇ ਖਿਲਾਫ਼ ਤਗੜੇ ਹੋ ਕੇ ਲੜਾਈ ਲੜਾਂਗੇ। ਮੈਂ ਸਮੁੱਚੀ ਸੰਗਤ ਦਾ ਇੱਥੇ ਆਉਣ 'ਤੇ ਤੁਹਾਡਾ ਧੰਨਵਾਦ ਵੀ ਕਰਦਾ। ਆ ਮਾੜੀ ਜੀ ਸਟੇਜ ਖਾਲੀ ਕਰਦੇ, ਬੜਾ ਮਾੜੀ ਜੀ, ਅਤੇ ਚਾਚਾ ਜੀ ਅਤੇ ਸਮਰਾ ਸਾਹਿਬ ਨੂੰ, ਸਤਿਕਾਰਯੋਗ ਬਲਵੀਰ ਸਿੰਘ ਚੰਦੀ ਸਾਹਿਬ ਨੂੰ, ਆ ਪੱਪੂ ਕੋਟਲਾ ਜੀ ਨੂੰ, ਅਤੇ ਆਪਣੇ ਸਪਾਰੀਵਿੰਡ ਸਾਹਿਬ ਜਿੰਨੇ ਵੀ ਜ਼ਿੰਮੇਵਾਰ ਸੱਜਣ ਬੈਠੇ ਆ, ਇੱਕ ਇੱਕ ਸਰੋਪਾ ਸੰਗਤ ਵੱਲੋਂ, ਸਾਡੇ ਸਾਰਿਆਂ ਵੱਲੋਂ ਇਹਨਾਂ ਨੂੰ ਪਾਓ ਕਿ ਸੰਗਤ ਨੂੰ ਇਹ ਫਤਿਹ ਵੀ ਬੁਲਾਉਣ। ਸਭ ਤੋਂ ਪਹਿਲਾਂ ਤਾਂ ਸਰਦਾਰ ਪ੍ਰਭਦਿਆਲ ਸਿੰਘ ਜੀ, ਨੰਗਲ ਪਨਵਾ ਜੀ ਨੂੰ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੇ ਤੱਕੜੀ ਤੋਂ, ਚੋਣ ਨਿਸ਼ਾਨ ਤੋਂ ਤਗੜੇ ਹੋ ਕੇ ਪਿੰਡ ਪੈਰਾਂ ਲਾ ਕੇ ਰੱਖਿਓ, ਜੇ ਦੱਬਣ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਨੱਪ ਦਿਓ ਕਿੱਲੀ, ਚੱਕ ਦਿਓ ਫੱਟੇ।
ते नंबर मेरा मिला दे तो मैं फायर ब्रिगेड लगू हूं वो नाल ही रखी हो वेखो नाल गड्डी मगर इन्हां दी साहब दी अग बजा के जाओ जेडे पुट्टे मंगे लेंगे आ एकदम सुरोपा जो करता है जी ते नाल ही कोटला गुजरा तो बलविंदर सिंह सन प्रीतम सिंह जेडे ब्लॉक समिति दे उम्मीदवार ने बलविंदर सिंह सन प्रीतम सिंह अगे आ लो आ भी पंधेर पिंड खट जी सद्यो आ जाओ नाल हो जाओ समता साहब इतने जा रहे नाल ही हरचरणजीत कौर जी बटाले तो हरप्रीत जी उन्होंने साढ़े लोधी साहब ने उन्होंने परिवार को वो भी आके आपका प्रेक्षक चक ਉਹ ਜਾਉ ਉਹਨਾਂ ਦੀ ਘਰ ਦੀ ਪਵਨਜੋਤ ਕੌਰ ਬਾਈਕੋ ਬਲਵੰਤ ਸਿੰਘ ਕੋਟਲਾ ਸੁਲਤਾਨ ਸਿੰਘ ਜੋਰ ਗੁਲਜਾਰ ਸਿੰਘ ਸਨੋ ਬਹਾਦਰ ਸਿੰਘ ਜਲਾਲਪੁਰਾ ਜੋਰ ਇਸੇ ਤਰ੍ਹਾਂ ਵਰਿੰਦਰ ਸਿੰਘ ਸਨੋ ਬਲਦੇਵ ਸਿੰਘ ਜੋਤੀ ਸਾਹਿਬ ਕਿੱਧਰ ਆ ਗੁਲਜਾਰ ਸਿੰਘ ਨੂੰ ਪਾਤਾ ਜੀ ਕਿੱਥੇ ਗੁਲਜਾਰ ਸਿੰਘ ਗੁਰਨਾਮ ਜੀ ਜਲਾਲਪੁਰੇ ਵਾਲੇ ਉੱਗੇ ਆ ਜਾਓ और ये चैनल आपको ऐसा ही एहसास देता रहेगा अगर आपने सब्सक्राइब नहीं किया चैनल तो जल्दी से कर लो और नोटिफिकेशन के बेल आइकन पे क्लिक कर लो। दोस्तों अगर आपको हमारी यह वीडियो अच्छी लगी हो तो इस वीडियो को लाइक करें और ज्यादा से ज्यादा इस वीडियो को शेयर करें। और अगर आपने अभी तक हमारे चैनल को सब्सक्राइब नहीं किया है तो जल्द से जल्द हमारे चैनल को सब्सक्राइब करें। मिलते हैं एक नए वीडियो और एक अच्छे विषय के साथ, तब तक के लिए नमस्कार।